ਇਹ ਵੀਡੀਓ ਉਹਨਾਂ ਲਈ ਹੈ ਜਿਨ੍ਹਾਂ ਨੂੰ ਕਮਰ ਵਿੱਚ ਦਰਦ ਰਹਿੰਦਾ ਹੈ, ਜੋ ਮਸਲ ਪੇਨ ਹੈ। ਨੁਕਤਾ ਨੋਟ ਕਰੋ ਜੀ। ਸਰੰਜਾਂ ਮਿੱਠੀਆਂ 50 ਗ੍ਰਾਮ, ਅਸ਼ਵਗੰਧਾ 50 ਗ੍ਰਾਮ, ਸਤਾਵਰ 50 ਗ੍ਰਾਮ। ਇਹ ਤਿੰਨਾਂ ਨੂੰ ਮਿਕਸ ਕਰ ਲਵੋ। ਅੱਧਾ ਚਮਚਾ ਸਵੇਰੇ ਰੋਟੀ ਖਾਣ ਤੋਂ ਅੱਧਾ ਘੰਟਾ ਬਾਅਦ ਤਾਜ਼ੇ ਪਾਣੀ ਨਾਲ, ਅੱਧਾ ਚਮਚਾ ਸ਼ਾਮ ਨੂੰ ਰੋਟੀ ਖਾਣ ਤੋਂ ਬਾਅਦ ਤਾਜ਼ੇ ਪਾਣੀ ਨਾਲ। ਇਸ ਨੁਸਖੇ ਦੇ ਨਾਲ ਗੈਸ ਤਿਆਹ ਵਾਲਾ ਚੂਰਨ ਵੀ ਰੋਟੀ ਖਾਣ ਤੋਂ ਬਾਅਦ ਤਾਜ਼ੇ ਪਾਣੀ ਨਾਲ ਲਵੋ, ਸੁਬਾਹ ਸ਼ਾਮ। ਜਿਸ ਤਰ੍ਹਾਂ ਆਪਾਂ ਗੁਰੂ ਘਰ ਵਿੱਚ ਸਿਰ ਝੁਕਾਉਂਦੇ ਹਾਂ, ਮੱਥਾ ਟੇਕਦੇ ਹਾਂ, ਇਸੇ ਤਰ੍ਹਾਂ ਹੀ ਘਰ ਵਿੱਚ 2 ਤੋਂ 3 ਮਿੰਟ ਪੈਰ, ਗੋਡੇ, ਕੂਹਣੀ, ਹੱਥ, ਨੱਕ, ਮੱਥਾ ਇਸੇ ਤਰ੍ਹਾਂ ਹੀ ਝੁਕ ਕੇ 2 ਤੋਂ 3 ਮਿੰਟ ਰਹੋ। ਇਸ ਨਾਲ ਆਪਣੇ ਰੀੜ੍ਹ ਦੀ ਹੱਡੀ ਦੇ ਜੋ ਵੀ ਡਿਸਕ ਸਪੇਸ ਹੈ ਉਹ ਵਧੇਗੀ ਅਤੇ ਦਿੱਕਤਾਂ ਤੇ ਉਹ ਆਰਾਮ ਮਿਲੇ।